सत श्रीकाल दोस्तों, आर पी टी वी रंग पंजाबी देख रहे सारे दर्शकों नूं मेरे वालों सतीश धरदी वालों सत श्री अकाल। दोस्तों, पंजाब की धरती पीरां फकीरां औलियां अंबियां की धरती है। इत्थे जिथे गुरु साहिबाना दे चरण छोह प्राप्त है, कई पीर फकीर पैगंबर भी इत्थे होए हन। आओ अज आपां चलदे हां जलंधर जिले के पिंड कल्याणपुर। ये पिंड जलंधर नकोदर कस्बा लांबड़ा तो करीब 3 किलोमीटर लेंदे वाले पासे है। इस पिंड एक बहुत ही आलीशान दरबार डेरा पीर मुहकमदीन सरकार जी का है। आओ अज आप दर्शन दीदार करवाते हैं पीर बाबा मुहकमदीन सरकार के दरबार के। Thank you.
दरबार पीर बाबा मुकम दी सरकार पिंड कल्याणपुर के गद्दी नशीन साईं सोनी खादम जी अज साडे नाल मौजूद ने। उन्हां दे नाल दरबार पीर बाबा मुकम दी सरकार जी दे इतिहास बारे गलबात करदे आं। साईं सोनी खादम जी, पीर बाबा मुकम दी सरकार कौन सन ते इन्हां दा घराणा किहड़ा सी? सब तो पहलां आर पी टीवी दी पूरी टीम नूं इत्थे आउण ते लख लख मुबारकबाद ते आप जी दा धन्नवाद जो तुसां ने आ के पीरो मुरशद हज़रत पीर मुकमदीन वली अल्लाह जी दे इतिहास बारे उन्हां दे घराने बारे पुछण दा जां लोकां तक ओह गल पहुँचाउण दा जिम्मेवारा चक्किया आ, असीं उस लई आप जी दा बहुत धन्नवाद करदे हाँ। हज़रत पीर मुकमदीन वली अल्लाह नक्शबंदी चिश्ती घराने तो संबंध रखते ने। आमीन सैयद अमीन सरहंदी आप जी दे गुरु, आप जी दा जन्म बलटोआ ज़िला पाकिस्तान दे विच होया। इस तो बाद जदों तुसी आप जी ने सरहंदी पाछा तो नामदान लिया, आप जी नूं हुक्म लगा कि हुण आप दीन फैलाउण लई दुआबे दे विच कूच करो। आप जी ने दुआबे दे विच आए, आप जी ने यह पुछया कि हे गुरु मुरशद, मैनू जानणगे किदां लोक? आप जी नूं यह पीरो मुरशद वालों हुक्म लगा कि जिथे जिथे तुसीं जाओगे उत्थे उत्थे तुहाडा दरबार उपस्थित होवेगा, संगतां दे कारज रास होणगे, लोग शरदा दे नाल मेले करवाउणगे, उर्स मनाउणगे। ये महाराज का जो संकेप दे विच इतिहास आ उन्हां दे बारे उन्हां दे नक्शबंदी चिश्ती घराने तो संबंधित है। दरबार पीर बाबा मुकमदीन सरकार पिंड कल्याणपुर साईं सोनी खादम जी, मैं तुहाडे तो यह जानना चाहुंदा वी ये जो दरबार है पीर बाबा मुकमदीन सरकार जी का कल्याणपुर दे विच, ये किन्ना कु पुराना है ते तुहाडा इत्थे किवें आउणा होया? ये जो दरबार आ ये बहुत पुरातन दरबार आ। साडे बजुर्ग दसदे आ कि 1947 की वंड तो पहला भी इत्थे उर्स मनाया जांदा सी। इत्थे ईद मिठी ईद ते बकर ईद का भी मेला मनाया जांदा सी। 24-25 हाड़ जो सालाना उर्स मनाया जांदा आ वह मनाया जांदा सी। उसे कड़ी तहत अज तक यह मेला इदां ही मनाए जा रहे आ जिवें कि साडे बजुर्ग मनाउंदे सी। पहलां इह सीगा कि जो अपनी हैसियत दे हिसाब दे नाल लोग चादर चढ़ाउंदे सी, न्याज बणदे सी ते लंगर लाउंदे सी। जिदा जिदा हुण विकास हो गया, डेरे का विकास हो गया, लोगों को पैसा आ गया, उस हिसाब के नाल मेला जिहड़ा आ ये बहुत ही मशहूर मेला आ, महत्वपूर्ण मेला हो गया है साडे एरिए दा। दुआबे दे मशहूर मेलिया च दुआबे दे मशहूर मेलिया दे विचों ये मेला एक आ। ये जो सालाना उर्स मनाया जाता आ वह 24-25 हाड़ मुकर्र आ, जिहड़ा जां 7 जां 8 जुलाई बनती आ जां 8-9 जुलाई बनती आ। ये मेला जदों असीं इस दरबार दे विच आए हाँ तो 2002 दे विच ये मेला साडे हत्थी आया। उस टाइम ते मेले का खर्च जो सीगा नियर अबाउट 2-2.5 लाख कह सकते हो, पर अज का मेला जिहड़ा आ ये 10-15 लाख दे विच मेला हो रहा, क्योंकि इत्थे पंजाब दे नहीं बल्कि पूरे हिंदुस्तान दे मशहूर कबाल आके अपनी कवालियां दा मुजहरा करदे आ। जिन्हें पंजाब दे गवैये आ वह इत्थे आ के महाराज का गुणगान करदे आ। दूसरी गल ए कि असी कबड्डी दे मैच करवाउंदे सी पूरे पंजाब दे विचों, जिहड़ी वर्ल्ड कप कबड्डी टीम दे 5 जां 6 खिडारी खेडदे आ। पहली टीम नूं 1 लाख रुपया इनाम, सैकेंड नूं 81,000 रुपया असी इनाम दिंदे। पीर बाबा मुकमदीन सरकार जी इन्हां दा जगरावां दे विच की इतिहास है उहदे बारे साईं जी संगतां नूं दस्सो। जदों पीर बाबा मुकमदीन अपने गुरमुरशद दा हुक्म मन के दुआबे दे विच चले, दुआबे तो उत्थों चलदे होए जिथे जिथे आप आके बैठे आप जी का दरबार उपस्थित होए, फिर आप जी नूं हुक्म लगा कि इत्थों आप जी ने रत्ती रोड़ी जाना है। रत्ती रोड़ी पिंड फरीदकोट तो अगे आ, उत्थे बैठे आप जी ने 12 साल का उत्थे मौन वर्त रख्या। एक खूह आ उत्थे वो अज भी प्रचलित है कि दूरों दूरों संगत
देश विदेश तो भी आउंदी आ, किसी दे बच्चा नहीं आ, किसी दे बच्चे नू सोकड़े दा कोई हैगा आ जां कोई चर्म रोग आ, ਉਹ ਉੱਥੋਂ ਪਾਣੀ ਲੈ ਕੇ ਜਲ ਲੈ ਕੇ ਇਸ਼ਨਾਨ ਕਰਨ ਤਾਂ ਉਹਨਾਂ ਦੇ ਰੋਗ ਜਿਹੜੇ ਆ ਉਹ ਦੂਰ ਹੁੰਦੇ ਆ। ਉੱਥੋਂ ਫਿਰ ਮਹਾਰਾਜ ਨੂੰ ਹੁਕਮ ਲੱਗਾ ਕਿ ਆਪ ਜਗਰਾਓਂ ਦੀ ਬਸਤੀ ਦੇ ਵਿੱਚ ਆ ਕੇ ਬੈਠੋ। ਉੱਥੋਂ ਰੱਤੀ ਰੋੜੀ ਤੋਂ ਮਹਾਰਾਜ ਜਗਰਾਓਂ ਸ਼ਰੀਫ ਆ ਗਏ। ਠੀਕ ਹੈ ਜੀ। ਇੱਕ ਸਾਈਂ ਸੋਨੀ ਖਾਦਮ ਜੀ, ਪੀਰ ਬਾਬਾ ਮੋਕਮ ਦੀਨ ਸਰਕਾਰ ਜੀ ਦੇ ਇਤਿਹਾਸ ਦੇ ਵਿੱਚ ਆਉਂਦਾ ਆ ਵੀ ਕੋਈ ਇੱਕ ਰਾਜਾ ਹੋਇਆ ਜਿਹਦੇ ਘਰ ਕੋਈ ਔਲਾਦ ਨਹੀਂ ਸੀ। ਉਹ ਪੀਰ ਬਾਬਾ ਮੋਕਮ ਦੀਨ ਸਰਕਾਰ ਜੀ ਦੇ ਦਰਬਾਰ 'ਤੇ ਆਏ, ਉਹਨਾਂ ਦੇ ਘਰ ਔਲਾਦ ਦੀ ਪ੍ਰਾਪਤੀ ਹੋਈ, ਉਸ ਬਾਰੇ ਸੰਗਤਾਂ ਨੂੰ ਚਾਨਣਾ। ਜਿਹੜੇ ਹਜ਼ਰਤ ਪੀਰ ਮੋਕਮ ਦੀਨ ਵਲੀ ਅੱਲਾ, ਉਹਨਾਂ ਦੇ 48 ਚੇਲੇ ਹੋਏ ਆ। ਉਹਦੇ ਵਿੱਚੋਂ 5 ਚੇਲੇ ਇੱਦਾਂ ਦੇ ਹੋਏ ਆ ਕਿ ਜਿਨ੍ਹਾਂ ਨੂੰ ਮਹਾਰਾਜ ਨੇ ਆਪਣੇ ਯਾਰਾਂ ਦਾ ਰੁਤਬਾ ਦੇ ਦਿੱਤਾ। ਉਹਦੇ ਵਿੱਚੋਂ ਜਿਹੜੇ ਸੀਗੇ, ਇੱਕ ਆਗਰੇ ਦੇ ਵਿੱਚ ਅਹਿਮਦ ਸ਼ਾਹ ਸਰਕਾਰ ਹੋਏ ਆ, ਉਹ ਪੀਰ ਹਜ਼ਰਤ ਪੀਰ ਵਲੀ ਅੱਲਾ ਮੋਕਮ ਦੀਨ ਜੀ ਦੇ ਚੇਲੇ ਅਤੇ ਯਾਰ ਹੋਏ ਆ ਜੀ। ਜਦੋਂ ਉੱਥੇ ਜਿਹੜੇ ਯਾਰ ਹੋਏ ਆ ਇਹਨਾਂ ਦੇ ਚੇਲਾ ਅਤੇ ਯਾਰ, ਅਹਿਮਦ ਸ਼ਾਹ ਸਰਕਾਰ, ਅਹਿਮਦ ਸ਼ਾਹ ਸਰਕਾਰ ਨੂੰ ਹਜ਼ਰਤ ਪੀਰ ਮੋਕਮ ਦੀਨ ਵਲੀ ਅੱਲਾ ਨੇ ਹੁਕਮ ਲਾਇਆ ਸੀ ਕਿ ਤੁਸੀਂ ਆਗਰੇ ਦੇ ਵਿੱਚ ਜਾ ਕੇ ਦੀਨ ਫੈਲਾਉਣਾ ਆ, ਉੱਥੇ ਆਪਣੀ ਤਪੱਸਿਆ ਕਰਨੀ ਆ। ਜਿਸ ਜਗ੍ਹਾ 'ਤੇ ਉਹ ਤਪੱਸਿਆ ਕਰਨ ਲੱਗੇ, ਉਹ ਇੱਕ ਸੇਠ ਅਤੇ ਸਠਾਣੀ ਦਾ ਘਰ ਸੀ। ਜਦੋਂ ਉੱਥੇ ਜਾ ਕੇ ਇਬਾਦਤ ਕਰਨ ਲੱਗੇ, ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਬਾਰਿਸ਼ ਬਹੁਤ ਆ ਗਈ, ਇਹਨਾਂ ਨੂੰ ਨਿੰਮ ਦੇ ਥੱਲੇ ਬੈਠ ਕੇ ਇਬਾਦਤ ਕਰਨ ਦਾ ਹੁਕਮ ਲੱਗਾ ਸੀ। ਅਹਿਮਦ ਸ਼ਾਹ ਸਰਕਾਰ ਉੱਥੇ ਨਿੰਮ ਦੇ ਥੱਲੇ ਬੈਠ ਕੇ ਇਬਾਦਤ ਕਰਦੇ ਸੀ। ਬਾਰਿਸ਼ ਬਹੁਤ, ਹਨੇਰੀ, ਤੂਫਾਨ ਆਇਆ। ਉਹ ਸੇਠ ਅਤੇ ਸਠਾਣੀ ਦੇ ਮਨ ਦੇ ਵਿੱਚ ਦਇਆ ਆਈ। ਉਹਨਾਂ ਨੇ ਮਹਾਰਾਜ ਨੂੰ ਕਿਹਾ ਕਿ ਮਹਾਰਾਜ, ਤੁਸੀਂ ਸਾਡੇ ਘਰ ਆ ਕੇ ਇਬਾਦਤ ਕਰ ਸਕਦੇ ਹੋ, ਅਸੀਂ ਤੁਹਾਡੀ ਇਬਾਦਤ ਦੇ ਵਿੱਚ ਕੋਈ ਖਲਲ ਨਹੀਂ ਪਾਉਂਦੇ। ਅਹਿਮਦ ਸ਼ਾਹ ਸਰਕਾਰ ਨੇ ਕਿਹਾ ਕਿ ਜੇਕਰ ਮੈਂ ਤੁਹਾਡੇ ਘਰ ਆਇਆ, ਤੁਸੀਂ ਮੇਰੇ ਕੋਲ ਕੁਛ ਮੰਗੋਗੇ, ਅਤੇ ਇਸ ਕਰਕੇ ਮੈਂ ਇੱਥੇ ਹੀ ਠੀਕ ਹਾਂ। ਉਹ ਕਹਿੰਦੇ, ਤੁਹਾਡਾ ਦਿੱਤਾ ਸਾਰਾ ਕੁਛ ਹੈਗਾ, ਅਸੀਂ ਤੁਹਾਡੇ ਕੋਲ ਕੋਈ ਮੰਗ ਨਹੀਂ ਕਰਦੇ, ਤੁਸੀਂ ਸਾਡੇ ਘਰ ਆ ਕੇ ਇਬਾਦਤ ਕਰ ਲਓ। ਮਹਾਰਾਜ ਜਾਣ ਨੂੰ ਤਿਆਰ ਹੋ ਗਏ। ਜਦੋਂ ਉਹ ਸਰਦਲ ਦੇ ਵਿੱਚ ਇੱਕ ਪੈਰ ਬਾਹਰ ਆ, ਇੱਕ ਪੈਰ ਅੰਦਰ ਆ, ਅਹਿਮਦ ਸ਼ਾਹ ਸਰਕਾਰ ਨੇ ਉਹਨਾਂ ਨੂੰ ਕਿਹਾ ਕਿ ਭਾਈ, ਜੋ ਮੰਗਣਾ ਤੁਸੀਂ ਇੱਕੋ ਵਾਰੀ ਹੀ ਮੰਗ ਲਓ। ਸਠਾਣੀ ਕਹਿੰਦੀ ਕਿ ਸਾਡੇ ਘਰ ਸਾਰਾ ਕੁਛ ਹੈ, ਕਿਰਪਾ ਆ ਤੁਹਾਡੀ, ਪਰ ਸਾਡੇ ਘਰ ਕੋਈ ਖੇਡਣ ਵਾਲਾ ਹੈ ਨਹੀਂ ਗਾ। ਅਹਿਮਦ ਸ਼ਾਹ ਸਰਕਾਰ ਨੇ ਕਿਹਾ ਕਿ ਜਾ ਭਾਈ, ਤੂੰ ਪੁੱਤ ਖਿਡਾਉਂਗੀ। ਕੋਈ ਇੱਦਾਂ ਦਾ ਟਾਈਮ ਆਇਆ ਕਿ ਮਹਾਰਾਜ ਦੀ ਕਿਰਪਾ ਹੋਈ, ਉੱਥੇ ਉਹਨਾਂ ਦੇ ਔਲਾਦ ਹੋਈ। ਔਲਾਦ ਹੋ ਗਈ, ਜਿਹੜੀ ਸਠਾਣੀ ਦੀ ਧੋਬਣ ਸੀ ਅਤੇ ਜਹਾਂਗੀਰ ਦੀ ਧੋਬਣ ਸੀ, ਉਹ ਇੱਕੋ ਹੀ ਸੀ। ਇੱਦਾਂ ਹੀ ਗੱਲ ਉਹਨਾਂ ਦੇ ਘਰੋਂ ਧੋਬਣ ਤੱਕ ਪਹੁੰਚੀ, ਧੋਬਣ ਤੋਂ ਗੱਲ ਜਿਹੜੀ ਆ ਉਹ ਰਾਣੀ ਤੱਕ ਪਹੁੰਚੀ। ਰਾਣੀ ਆ ਗਈ ਅਹਿਮਦ ਸ਼ਾਹ ਸਰਕਾਰ ਦੇ ਕੋਲ ਕਿ ਮਹਾਰਾਜ, ਜੇ ਤੁਸੀਂ ਇਹਨਾਂ ਨੂੰ ਦਾਤ ਦੇ ਸਕਦੇ ਹੋ ਤਾਂ ਸਾਨੂੰ ਵੀ ਦਾਤ ਦੀ ਪ੍ਰਾਪਤੀ ਦਿਓ। ਮਹਾਰਾਜ ਨੇ ਹੁਕਮ ਕੀਤਾ ਕਿ ਤੁਹਾਡੀ ਕਿਸਮਤ ਦੇ ਵਿੱਚ ਔਲਾਦ ਹੈ, ਪਰ ਮੈਂ ਨਹੀਂ ਦੇ ਸਕਦਾ। ਇਹ ਔਲਾਦ ਮੇਰੇ ਗੁਰਮੁਰਸ਼ਦ ਹਜ਼ਰਤ ਪੀਰ ਮੋਕਮ ਦੀਨ ਵਲੀ ਅੱਲਾ ਜਿਹੜੇ ਜਗਰਾਓਂ ਦੇ ਵਿੱਚ ਬੈਠੇ ਆ, ਉਹ ਤੁਹਾਨੂੰ ਦੇ ਸਕਦੇ ਆ। ਚਲੋ, ਰਾਣੀ ਨੇ ਜਹਾਂਗੀਰ ਨੂੰ ਮਨਾਇਆ, ਕੁਛ ਵੀ ਆਪਾਂ ਕਹਿ ਸਕਦੇ ਹਾਂ, ਕਿ ਉਹਨਾਂ ਨੂੰ ਜਗਰਾਓਂ ਲੈ ਆਏ। ਜਦੋਂ ਜਗਰਾਓਂ ਆਏ ਤਾਂ ਉਹਨਾਂ ਨੇ ਆਪਣਾ ਵਜ਼ੀਰ ਭੇਜਿਆ ਕਿ ਰਾਜਾ ਜਹਾਂਗੀਰ ਆਇਆ ਆ ਮੋਕਮ ਦੀਨ ਸਰਕਾਰ ਪਾਸ, ਮੋਕਮ ਦੀਨ ਸਰਕਾਰ ਦੇ ਕੋਲ। ਅਤੇ ਮੋਕਮ ਦੀਨ ਸਰਕਾਰ ਨੇ ਕਿਹਾ, ਭਾਈ, ਰਾਜੇ ਦਾ ਤਾਂ ਸਾਡੇ ਨਾਲ ਕੋਈ ਤਲੁਕਾਤ ਹੀ ਨਹੀਂ, ਇੱਥੇ ਤਾਂ ਮੰਗਤਿਆਂ ਦੇ, ਸੰਗਤ ਦੇ ਕੰਮ ਹੁੰਦੇ ਆ, ਰਾਜਿਆਂ ਦੇ ਅਸੀਂ ਕੰਮ ਕੋਈ ਨਹੀਂ ਕਰ ਸਕਦੇ। ਉਹਨਾਂ ਨੇ ਕਿਹਾ, ਜੀ ਕੀ ਹੁਕਮ ਆ? ਕਹਿੰਦੇ, ਜਿਸ ਦਿਨ ਕੋਈ ਮੰਗਤਾ ਆਊਗਾ ਫਿਰ ਉਸ ਦਿਨ ਦੇਖਾਂਗੇ। ਜਹਾਂਗੀਰ ਫਿਰ ਵਾਪਸ ਦਿੱਲੀ ਗਏ। ਦਿੱਲੀ ਤੋਂ ਫਿਰ ਮੰਗਤੇ ਦੇ ਰੂਪ ਦੇ ਵਿੱਚ ਜਗਰਾਓਂ ਸ਼ਰੀਫ ਦੁਬਾਰਾ ਆਏ ਅਤੇ ਆਪਣੇ ਵਜ਼ੀਰ ਨੂੰ ਕਿਹਾ ਕਿ ਦੇਖੋ ਭਾਈ, ਜਾਓ ਅੰਦਰ ਜਾ ਕੇ ਕਹੋ ਕਿ ਇੱਕ ਮੰਗਤਾ ਫਰਿਆਦੀ ਆਇਆ ਆ। ਜਦੋਂ ਇਹ ਗੱਲ ਮਹਾਰਾਜ ਦੇ ਕੰਨੀ ਪਈ ਤਾਂ ਮਹਾਰਾਜ ਨੇ ਹੁਕਮ ਕੀਤਾ ਕਿ ਉਸ ਮੰਗਤੇ ਨੂੰ ਜਲਦੀ ਅੰਦਰ ਲਿਆਓ। ਜਦੋਂ ਉਹ ਅੰਦਰ ਆਏ ਤਾਂ, ਹਾਂਜੀ ਦੱਸੋ ਜੀ, ਕਹਿੰਦੇ, ਮਹਾਰਾਜ ਸਾਡੇ ਔਲਾਦ ਨਹੀਂ ਆ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਔਲਾਦ ਹੋਊਗੀ, ਪਹਿਲਾਂ ਹਨੇਰੀ ਆਊਗੀ ਫਿਰ ਮੀਂਹ ਆਊਗਾ। ਉਹ ਕਹਿੰਦੇ, ਜੀ ਸਮਝ ਨਹੀਂ ਲੱਗੀ। ਕਹਿੰਦੇ, ਸਮਝ ਇਹ ਆ ਕਿ ਪਹਿਲਾਂ ਤੁਹਾਡੇ ਧੀ ਹੋਊਗੀ ਫਿਰ ਪੁੱਤ ਹੋਊਗਾ। ਚਲੋ, ਮਹਾਰਾਜ ਦੀ ਉਹ ਜਿਹੜੇ ਬੋਲ ਸੱਚੇ ਹੋਣੇ ਹੀ ਸੀਗੇ, ਉਹਨਾਂ ਦੀ ਲਿਖਤ ਇਹ ਸੀਗੀ, ਫਕੀਰ ਦਾ ਬੋਲ ਜਿਹੜਾ ਕਦੀ ਟਲਦਾ ਨਹੀਂ ਆ। ਉਹਨਾਂ ਦੀ ਔਲਾਦ ਹੋਈ, ਪਰ ਜਦੋਂ ਉਹਨਾਂ ਨੇ ਵਾ ਕੇ ਮੂੰਹ ਦੇ ਵਿੱਚੋਂ ਆਪਣੇ ਪਾ ਕੇ ਮੂੰਹ ਦੇ ਵਿੱਚੋਂ ਵਾਕ ਕੱਢਿਆ ਅਤੇ ਸਾਰੀ ਸੰਗਤ ਖੁਸ਼ੀ ਦੇ ਵਿੱਚ ਹੱਸਣ ਲੱਗ ਗਈ, ਖੁਸ਼ ਹੋ ਗਈ, ਪਰ ਹਜ਼ਰਤ ਪੀਰ ਮੋਕਮ ਦੀਨ ਵਲੀ ਅੱਲਾ ਜਿਹੜੇ ਰੋਣ ਲੱਗੇ। ਜਦੋਂ ਉਹਨਾਂ ਨੂੰ ਮਾਜ਼ਰਾ ਪੁੱਛਿਆ ਗਿਆ ਕਿ ਕਿਉਂ ਰੋ ਰਹੇ ਹੋ, ਮਹਾਰਾਜ ਨੇ ਹੁਕਮ ਕੀਤਾ ਕਿ ਜਿਸ ਵਾਸਤੇ ਇਹ ਔਲਾਦ ਲੈਣ ਲਈ ਆਇਆ, ਉਸੇ ਨੇ ਇਹਨੂੰ ਮਾਰ ਦੇਣਾ,
ਜਿਹੜਾ ਦੂਜਾ ਹੋਣਾ ਉਹਨੇ ਉਹਨੂੰ ਮਾਰ ਦੇਣਾ। ਉਹ ਮਹਾਰਾਜ ਦਾ ਹੁਕਮ ਆ ਕਿ ਪਹਿਲਾਂ ਜਹਾਂਗੀਰ ਨੂੰ ਉਹਦੇ ਪੁੱਤ ਨੇ ਮਾਰਿਆ, ਔਰੰਗਜ਼ੇਬ ਨੂੰ, ਫਿਰ ਆਪਣੇ ਪੇ ਨੂੰ ਔਰੰਗਜ਼ੇਬ ਨੇ ਮਾਰ ਦਿੱਤਾ। ਇਹ ਹਜ਼ਰਤ ਪੀਰ ਮੁਕਮਦੀਨ ਵਲੀ ਅੱਲਾ ਦੇ ਜਿਹੜਾ ਵਚਨ ਸੀਗੇ ਉਹ ਅਟਲ ਸੀਗੇ। ਉੱਦਾਂ ਜੋ ਮਹਾਰਾਜ ਨੇ ਹੁਕਮ ਕੀਤਾ ਸੀ, ਆਪਣੇ ਮੂੰਹ ਦੇ ਵਿੱਚੋਂ ਵਚਨ ਕੱਢੇ ਸੀ, ਉਹ ਪੂਰੇ ਹੋਏ। ਇੱਕ ਸਹੀ ਸੋਨੀ ਖਾਦਮ ਜੀ, ਵੀ ਆਪਣੇ ਦਰਬਾਰ ਹਜ਼ਰਤ ਬਾਬਾ ਪੀਰ ਮੁਕਮਦੀਨ ਸਰਕਾਰ ਜੀ ਦੇ ਰੋਸ਼ਨੀ ਮੇਲਾ, ਰੋਸ਼ਨੀ ਮੇਲਾ ਜਗਰਾਉਂ ਦਾ ਮਸ਼ਹੂਰ ਆ, ਪੰਜਾਬ ਦੇ ਲੋਕ ਗੀਤਾਂ ਵਿੱਚ ਵੀ ਆਉਂਦਾ ਕਿ ਆਰੀ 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 ਵਿੱਚ ਜਗਰਾਵਾਂ ਦੇ ਜਿੱਥੇ ਲੱਗਦੀ ਰੋਸ਼ਨੀ ਭਾਰੀ। ਇਹ ਰੋਸ਼ਨੀ ਕੀ ਹੈ? ਦੇਖੋ ਜੀ, ਜਦੋਂ ਜਹਾਂਗੀਰ ਦੀ ਔਲਾਦ ਹੋਈ ਤਾਂ ਉਹਨਾਂ ਨੇ ਖੁਸ਼ੀ ਦੇ ਵਿੱਚ ਘਿਓ ਦੇ ਦੀਵੇ ਬਾਲੇ ਸੀ, ਉਸੇ ਹੀ ਰੋਸ਼ਨੀ ਤੋਂ ਇਹ ਜਗਰਾਉਂ ਰੋਸ਼ਨੀ ਦਾ ਮੇਲਾ ਸ਼ੁਰੂ ਹੋ ਗਿਆ। ਮੈਂ ਫਿਰ ਵਾਪਸ ਉਸੇ ਗੱਲ 'ਤੇ ਆਉਂਦਾ ਸਾਈ ਜੀ, ਵੀ ਤੁਹਾਨੂੰ ਇਸ ਦਰਬਾਰ 'ਤੇ ਆਉਣ ਦਾ ਕਿਵੇਂ ਸਬੱਬ ਬਣਿਆ ਜਾਂ ਤੁਹਾਨੂੰ ਫੈਜ਼ ਕਿਵੇਂ ਪ੍ਰਾਪਤ ਹੋਇਆ? ਦੇਖੋ ਜੀ, ਜਦੋਂ ਅਸੀਂ ਪੜ੍ਹਦੇ ਸੀਗੇ ਅਤੇ ਮੇਲਾ ਲੱਗਦਾ ਸੀ, ਕਮੇਟੀ ਹੈ ਸੀ, ਅਸੀਂ ਉਸ ਸੇਵਾ ਕਰਨੀ। ਫਿਰ ਜਦੋਂ ਅਸੀਂ ਪੜ੍ਹਦੇ ਸੀਗੇ, ਇੱਥੇ ਆ ਕੇ ਰੁੱਖਾਂ ਦੇ ਥੱਲੇ ਬੈਠ ਕੇ ਪੜ੍ਹਨਾ, ਹੌਲੀ ਹੌਲੀ ਚਲੋ ਅਸੀਂ ਝਾੜੂ ਪੋਚਾ ਕਰਨ ਲੱਗੇ ਮਹਾਰਾਜ ਦੇ, ਹੌਲੀ ਹੌਲੀ ਇੱਦਾਂ ਹੀ ਕਰਦੇ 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 ਅੱਜ ਇਹ ਤੁਹਾਡਾ ਗੁਲਾਮ ਜਿਹੜਾ ਉਹ ਐਜ਼ ਏ ਗੱਦੀ ਨਸ਼ੀਨ ਇਸ ਦਰਬਾਰ ਦੇ ਵਿੱਚ ਬੈਠਾ। ਮਤਲਬ ਜੀ, ਕਿਸੇ ਸ਼ਾਇਰ ਨੇ ਕਿਹਾ ਵੀ ਇਬਾਦਤ ਕਰ ਇਬਾਦਤ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ ਕਿਸੇ ਦੀ ਕੱਲ੍ਹ ਬਣਦੀ ਹੈ। ਮਤਲਬ ਤੁਸੀਂ ਇਬਾਦਤ ਕੀਤੀ ਇਸ ਦਰਬਾਰ 'ਤੇ ਆ ਕੇ, ਅੱਜ ਤੁਸੀਂ ਇਸ ਦਰਬਾਰ ਦੇ ਗੱਦੀ ਨਸ਼ੀਨ ਹੋ। ਮੈਂ ਤੁਹਾਡੇ ਕੋਲੋਂ ਫਿਰ ਉਸੇ ਗੱਲ 'ਤੇ ਉੱਧਰ ਸਵਾਲ ਪੁੱਛਦਾ ਬਈ, ਇਹ ਜਿਹੜਾ ਪੀਰ ਬਾਬਾ ਮੁਕਮਦੀਨ ਸਰਕਾਰ ਜੀ ਦੇ ਦਰਬਾਰ ਦੇ ਉਰਸ਼ ਮੁਬਾਰਕ ਮਨਾਉਂਦੇ ਹੋ, ਇਹ ਰੋਸ਼ਨੀ ਮੇਲਾ ਇੱਥੇ ਵੀ ਮਨਾਇਆ ਜਾਂਦਾ ਹੈ? ਜੀ, ਇੱਥੇ 12 ਫੱਗਣ ਨੂੰ ਰੋਸ਼ਨੀ ਮੇਲਾ ਇੱਥੇ ਮਨਾਇਆ ਜਾਂਦਾ, 13 ਫੱਗਣ ਨੂੰ ਫਿਰ ਅਸੀਂ ਉੱਥੇ ਸੰਘ ਲੈ ਕੇ ਜਿਹੜਾ ਆ ਜਗਰਾਉਂ ਸ਼ਰੀਫ ਦੇ ਵਿੱਚ ਸਜਦਾ ਕਰਨ ਲਈ ਜਾਂਦੇ ਹਾਂ। ਈਦ ਦਾ ਮੇਲਾ ਆ ਜਾਂਦਾ ਹੈ ਉਸਦੇ ਬਾਅਦ ਬੱਕਰ ਈਦ ਦਾ ਮੇਲਾ ਆ ਜਾਂਦਾ, ਫਿਰ ਜੋ ਸਲਾਨਾ ਉਰਸ ਪਿੰਡ ਵੱਲੋਂ ਮਨਾਇਆ ਜਾਂਦਾ ਆ 24-25 ਹਾੜ ਦਾ, ਉਹ ਹੋ ਜਾਂਦਾ। ਇਹ ਕੁੱਲ ਮਿਲਾ ਕੇ ਜੋ 4 ਉਰਸ ਅਸੀਂ ਇਸ ਦਰਬਾਰ 'ਤੇ ਮਨਾਉਂਦੇ ਹਾਂ। 4 ਉਰਸ ਮੁਬਾਰਕ ਹੋ ਗਏ ਜੀ। ਉਸ ਤੋਂ ਇਲਾਵਾ ਕਿਸੇ ਵੀ ਗਰੀਬ ਪਰਿਵਾਰ ਦੀ ਧੀ ਦੇ ਵਿਆਹ ਦਾ ਵੀ ਤੁਸੀਂ ਜ਼ਿਕਰ ਕੀਤਾ ਵੀ ਦਰਬਾਰ ਵੱਲੋਂ ਬਣਦਾ ਯੋਗਦਾਨ ਦਿੱਤਾ ਜਾਂਦਾ? ਦੇਖੋ, ਜੋ ਅਸੀਂ ਦਰਬਾਰ ਵੱਲੋਂ ਕਰ ਸਕਦੇ ਹਾਂ, ਕਿਉਂਕਿ ਇੱਕ ਫਕੀਰ ਦੁਨੀਆ ਦੀ ਬਿਹਤਰੀ ਵਾਸਤੇ ਹੁੰਦਾ ਆ। ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਜੇ ਅਸੀਂ ਕਿਸੇ ਦੇ ਕੰਮ ਆ ਸਕੀਏ। ਪਿੰਡ ਦੇ ਵਿੱਚ ਕੋਈ ਵਿਆਹ ਹੋ ਜਾਵੇ, ਕੋਈ ਮਰਗ ਹੋ ਜਾਵੇ, ਜਾਂ ਕੋਈ ਹੋਰ ਸਮਾਜਿਕ ਕੰਮ ਹੋ ਜਾਵੇ, ਕੋਈ ਧਾਰਮਿਕ ਕੰਮ ਹੋ ਜਾਵੇ, ਕਿਸੇ ਦੇ ਗਰੀਬ ਕੁੜੀ ਦੇ ਵਿਆਹ ਦਾ ਹੋ ਜਾਵੇ, ਅਸੀਂ ਆਪਣੇ ਵੱਲੋਂ ਜੋ ਬਣਦਾ ਸਹਿਯੋਗ ਆ ਉਹ ਹਰ ਵੇਲੇ ਦਿੰਦੇ ਹਾਂ ਅਤੇ ਅੱਗੇ ਤੋਂ ਵੀ ਦੇਣ ਲਈ ਤਿਆਰ ਹਾਂ ਅਤੇ ਵਚਨਬੱਧ ਹਾਂ। ਸਾਈ ਜੀ, ਇਹ ਜੋ ਦਰਬਾਰ ਵੱਲੋਂ ਉਰਸ ਮੁਬਾਰਕ ਮਨਾਏ ਜਾਂਦੇ ਆ, ਇਸ ਉਰਸ ਮੁਬਾਰਕ ਵਿੱਚ ਪਿੰਡ ਦੀ ਪੰਚਾਇਤ ਜਾਂ ਹੋਰ ਭਾਈਚਾਰੇ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਂਦਾ? ਦੇਖੋ ਜੀ, ਜਿਹੜੀ ਇਹ ਗੱਲ ਆ, ਇਹ ਪਿੰਡ ਬਿਨਾਂ ਕੁਛ ਵੀ ਨਹੀਂ ਹੋ ਸਕਦਾ। ਜੇਕਰ ਪਿੰਡ ਦੀ ਸੰਗਤ ਤੁਹਾਡੇ ਨਾਲ ਆ ਤਾਂ ਬਾਹਰਲੀ ਸੰਗਤ ਤੋਂ ਹੀ ਤੁਹਾਡੇ ਨਾਲ ਜੁੜ ਸਕਦੀ ਆ। ਸਾਨੂੰ ਕਿਸੇ ਵੀ ਕਿਸਮ ਦਾ ਕੋਈ ਰੰਜ ਨਹੀਂ ਹੁੰਦਾ। ਅਸੀਂ ਪਿੰਡ ਦੀ ਪੰਚਾਇਤ ਨੂੰ ਦੱਸ ਦੇਣਾ ਕਿ ਇਸ ਦਿਨ ਦਾ ਉਰਸ ਆ, ਜੋ ਸਾਡਾ ਰੱਖ ਰਖਾਵ ਦਾ ਆ, ਜਾਂ ਕੋਈ ਪੁਲਿਸ ਦਾ ਕੋਈ ਕੰਮ ਆ, ਅਸੀਂ ਇੱਥੇ ਸਿਕਿਉਰਿਟੀ ਲਾਉਣੀ ਆ, ਜਾਂ ਕਿਸੇ ਜੋ ਪੋਲੀਟੀਕਲ ਲੈਵਲ ਦਾ ਕੋਈ ਹੁੰਦਾ ਆ ਉਸ ਨੂੰ ਅਸੀਂ ਨਿਮੰਤਰਣ ਕਰਨਾ ਆ, ਉਹ ਸਾਰਾ ਪਿੰਡ ਵੱਲੋਂ ਹੀ ਕੀਤਾ ਜਾਂਦਾ ਆ। ਪਿੰਡ ਵੱਲੋਂ ਉਰਸ 'ਤੇ ਲੰਗਰ ਲੱਗਦੇ ਆ, ਛਬੀਲਾਂ ਲੱਗਦੀਆਂ ਆ, ਸਾਨੂੰ ਪਿੰਡ ਵੱਲੋਂ ਪੂਰਾ ਸਹਿਯੋਗ ਆ। ਸਾਡੇ NRI ਵੀਰ, ਸਾਡੀਆਂ NRI ਸੰਗਤਾਂ, ਬਾਬਾ ਜੀ ਦੀਆਂ ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਜ਼ਿਆਦਾ ਬੈਠੀਆਂ ਹੋਈਆਂ ਨੇ। ਜੋ ਗਰੀਬ ਪਰਿਵਾਰ ਦੇ ਕੋਈ ਵੀ ਵਿਆਹ ਹੋਵੇ, ਸਾਡੇ ਇੱਥੇ ਉਰਸ ਹੋਵੇ, ਜਾਂ ਕਿਸੇ ਵੀ ਕਿਸਮ ਦਾ ਅਸੀਂ ਸੇਵਾ ਕਿਤੇ ਕਰਨੀ ਹੋਵੇ ਤਾਂ ਸਾਡੇ ਹੱਥ ਪਿੱਛੇ ਨਹੀਂ ਕੋਈ ਖਿੱਚਦਾ। ਸਾਨੂੰ ਭਰਮਾ ਸਹਿਯੋਗ ਮਿਲਦਾ ਆ ਪਿੰਡ ਵੱਲੋਂ ਵੀ, NRI ਵੀਰਾਂ ਵੱਲੋਂ ਵੀ। ਜਿਹੜਾ ਆਪਣਾ ਦਰਬਾਰ ਆ, ਇਹ ਕਲਿਆਣਪੁਰ ਵਾਲਾ ਦਰਬਾਰ, ਇਹ ਰਜਿਸਟਰਡ ਦਰਬਾਰ ਆ। ਇਹ ਰਜਿਸਟਰਡ ਦਰਬਾਰ ਆ। ਅਸੀਂ ਵੈਲਫੇਅਰ ਸੁਸਾਇਟੀ ਵੀ ਬਣਾਈ ਹੋਈ ਆ। ਹਰ ਸਾਲ ਅਸੀਂ ਅੱਖਾਂ ਦਾ ਕੈਂਪ ਫਰੀ ਆਫ ਕੋਸਟ ਲਵਾਉਂਦੇ ਹਾਂ, ਅਤੇ ਜੋ ਉਰਸ ਇੱਥੇ ਚੱਲਦੇ ਆ ਉਹ ਤਾਂ ਚੱਲਣੇ ਹੀ ਆ, ਚੱਲਦੇ ਸੀ ਅਤੇ ਚੱਲਦੇ ਰਹਿਣਗੇ। ਸਰਦਾਰ ਸੰਤੋਖ ਸਿੰਘ ਅਠਵਾਲ ਸਾਡੇ NRI ਵਿੰਗ ਦੇ ਪ੍ਰਧਾਨ ਨੇ ਕਲਿਆਣਪੁਰ ਤੋਂ ਹੀ, ਉਹਨਾਂ ਦਾ ਬਹੁਤ ਸਹਿਯੋਗ ਹੈ। ਜੋ ਅਸੀਂ ਗੱਦੀ ਨਸ਼ੀਨ ਆ ਪਰ ਸੇਵਾਦਾਰੀ ਦੇ ਵਿੱਚ ਕਰਤਾ ਧਰਤਾ ਉਹ ਨੇ।
संगत तो पैसे कट्ठे करके लैके आने आ दरबार से कोई उसारी करनी आ जां कोई नवी चीज़ बनानी आ तो वह सारी जिम्मेवारी उन्होंने चक्की हुई। साई सोनी खादम जी, तुसी हजरत पीर बाबा मोकम दीन सरकार जी के दरबार इतिहास बारे जानकारी दी, असी अपनी समुची टीम वालों तुहाडा बहुत बहुत धन्यवाद करते हैं। असी भी तुहाडा बहुत बहुत धन्यवाद करते हैं कि जिन्होंने इत्थे अपना कीमती समा कढ के सानू दर्शने दीदार दिते ते साड़ी गल लोकां तक पहुँचाउण दी हिम्मत कीती। आप जी का दर्जी साहब, आप जी का संधु साहब, आप जी का ते आप जी की पूरी टीम का धन्यवाद। महाराज तुहानू भी आबाद रखे, खुशियां केड़े देवे। दाता जी मेहर कर।